नहीं देखा था। रो ना कोई ना, कोई ना पता बोल बेनती कर। कोई ना पता रोनी का तो कोई गुरु जी का खालसा वाहेगुरु जी की फतेह। मेरा नाम संदीप कौर आ, पिंड नानक सर। असी तीन भैन भरावा, मेरे पापा की डैथ हो गई तो मेरे पेट में पानी भर चुकया वा, तो सह लैन से भी तकलीफ होंगी आ, जो कि मेरा इलाज कराया जाए। असी तो कोई इलाज कराने वाला है नहीं गा साढ़े परिवार। बेनती है मेरी संगत अगे कि मेरी मदद की जाए। वाहेगुरु जी का खालसा वाहेगुरु जी जी का खालसा वाहेगुरु जी की फतेह। तुहानू एक ऐसी दर्दनाक तस्वीर दिखाउण जा रहे हैं जो कि तहसील जगराऊं जिहड़ा लुधियाणा दे पिंड कोठे हरी सिंह नेड़े नानकसर। ते ओह लड़की बहुत ही गरीब आ, ते बहुत ही ओहदे पेट दे विच पानी पिया होया, काफ़ी इलाज कराया पर हुण इलाज वो बड़ा हो गया क्योंकि उन्हां कोल पैसे है नहीं है गरीबी करके। इस करके सानू मदद की जरूरत आ, ते असी तुहानू लड़की दे नाल मिलाउने आ जिहड़ी कि बहुत वड्डी बीमारी तो पीड़ित आ, ते उहदे नाल गलबात कराउने आ। की बुढ़ी तेरा नाम? संदीप। ते तैनू की तकलीफ आ? सोज होई वी आ। हां जी, सोज होई वी आ। सोज होई आ ते की डाक्टर ने तैनू कहा? पेट च पानी है। कितने हाथ ला के दिखाता अपने कितने? देखो पेट बहुत बड़ा हो चुका वा। देखो ए जड़ी लड़की की जान भी जा सकती है पर जेडे मददगार उन्होंने साड़ी अपील है कि समाज सेविया एनआरआईया कि तुहाडे दित्ती हुई मदद दे नाल ए लड़की का हल हो सकता है क्योंकि डॉक्टर ने इस दे ऑपरेशन जां रिपोर्टां कुछ भी करनिया उहदे वास्ते पैसे की जरूरत आ पर इन्हां कोल पैसा है नहीं। गरीबी दी अति होण दे कारण इन्हां दे माता है जी, माता हैगी आ ते उन्हां नाल भी तुहाडी गल कराउने आ ते इन्हां दे जिहड़े फादर आ उन्हां दी डैथ हो चुकी है, घर च कमाउण वाला कोई भी है नहीं गा। इस करके पूरी जानकारी आपां उन्हां दी माता तों लैणे आ। की कहना ओना दा? हां जी भैन जी। हां जी, की नाम जी अपना? जी रुपिंदर कौर अवेर जी। ते तुहाडा केड़ा पिंड आ जी? साडा पिंड हरी सिंह कोठे दे नानक सर नेड़े। हां जी, ते ए तुहाडी बेटी आ किन्ने सालां दी है जी? ए 20 साल दी है मेरी। 20 साल दी, ते इहनू की बिमारी आ? इहनां ने वीर जी टेस्ट करवाए आ, पहला इहनां नू जाने के इन्फेक्शन दस्सा गया सी, दवाई दिती गई जन 15 दिन तो हुण ज्यादा ही हो रही है, फिर सिमल च दिखाया उत्थे रिपोर्टा कराइया, फिर कहन लग गए भी फरीदकोट तो सेडिमेंट करवाओ। भाई मेरे को इन्ना है नहीं गा इलाज नू खर्चा, मैं तो बच्चे पाल सकदी हां उहदे। वाहिगुरु जी का खालसा वाहिगुरु जी की फतेह। अज असी एक तुहाडे सामने होर एक लोड़वंद परिवार लैके आए हैं जिहड़ा कि बहुत ही नहायत ही लोड़वंद भी है तो तकलीफ दे विच भी है। ये बच्ची है संदीप कौर, तो तुसी देख सकते हो तो पेट किदां फुल्लिया होया, पानी भरिया होया पेट च, गड्डी दे विचों मसां इत्थे लिया के बिठाया, गड्डी दे विच वीर हुणी लैके आए ने जगराओं दे कोलों इस भैण नूं। ये बच्ची ग्रैजुएशन करके डिग्री करके हटी है, हुण ये डिग्री करन तों बाद जिहड़े सुपने सीगे वी मैं पढ़ लग के अपने स्वर्गवासी बाप नूं दुनिया दा छड्ड के चलिया गया, वी उहदियां जिम्मेवारियां नूं मैं अगे वधा सकां। ते छोटे दो भैण दो भरा होर आ, ये माता जी जिन्हें बेचारी ने दिहाड़ियाँ करके लोगों के खेतों के कम करके अपने बच्ची पढ़ाया लिखाया, तो अपने छोटे दो बच्चों भी पढ़ा लिखा रहे हैं। पर इस उम्र के आके संदीप कौर पता नहीं की प्रॉब्लम आई, कि बीमारी लगी, लीवर च कोई इन्फेक्शन हो गई आ, पेट च पानी भरी जाता वा, ESR वगैरह बहुत ज़्यादा बढ़िया पिया वा, लीवर के OTPT बढ़े हुए, पूरा पेट पानी ने भर गया। हस्पतालों के अजक तुम देख ही सकते हो भी हालात की आ, होस्पिटलों के साड़िया के सरकारी होस्पिटलों के भी ये लैके गए थे बच्ची, तो सरकारी वाले ने तो जवाब ही देता भी तुम लै जाओ इनू घर ही, भी जा फरीदकोट लै जाओ। हूँ फरीदकोट जाने जोगा इन्होंने को
है नहीं सीगा जिन्ने के जोगे सीगे जगराऊं इन्होंने एक प्राइवेट हॉस्पिटल तो इलाज कराने की कोशिश की थी ते पर जिन्ने पैसे सीगे खत्म हो गए तो हुण बच्चे नूं घरे लई बैठे सीगे ते सानू वीडियो बना के कल भेजी किसी वीर ने दस्या भी इदां करके बच्ची आ भी उहदी हालत बहुत माड़ी है गरीब घर आ भी घर दे विच ते इस टाइम रोटी पकाउण लई भी यानी कि राशन पानी की भी कमी आ ते इलाज कराउणा तां दूर की गल आ ते फिर असीं अज इन्हां नूं इत्थे बुलाया हॉस्पिटल च असीं हुण दीपक हस्पताल च एडमिट कराउण लगे आ इस बच्ची नूं ਅਤੇ ਤੁਸੀਂ ਯਾਨੀ ਕਿ ਪਲੀਜ਼ ਬੇਨਤੀ ਹੈ ਇਸ ਬੱਚੀ ਲਈ ਸੰਦੀਪ ਕੌਰ ਲਈ ਅਰਦਾਸ ਵੀ ਕਰਿਓ ਸਿਹਤ ਜਾਬੀ ਲਈ ਇਹਦੀ ਲਈ ਅਤੇ ਜੇ ਕੋਈ ਹੈਲਪ ਕਰ ਸਕਦਾ ਤਾਂ ਦੀਪਕ ਹਸਪਤਾਲ 'ਚ ਅਸੀਂ ਇਹਨੂੰ ਐਡਮਿਟ ਕਰਾਉਣ ਲੱਗੇ ਹਾਂ ਅਤੇ ਉੱਥੇ ਹਸਪਤਾਲ ਦੇ ਵਿੱਚ ਸਿੱਧੀ ਜਿਵੇਂ ਤੁਹਾਨੂੰ ਪਤਾ ਵੀ ਮਨੁੱਖਤਾ ਦੀ ਸੇਵਾ ਪਰਿਵਾਰ ਕੋਈ ਵੀ ਪੈਸਾ ਕੈਸ਼ ਨਹੀਂ ਲੈਂਦਾ ਨਾ ਹੀ ਕੋਈ ਅਕਾਊਂਟ ਨੰਬਰ ਸ਼ੇਅਰ ਕੀਤੇ ਜਾਂਦੇ ਆ ਸਿਰਫ ਇਹੀ ਇੱਕ ਤਰੀਕਾ ਵੀ ਤੁਸੀਂ ਹਸਪਤਾਲਾਂ ਦੇ ਵਿੱਚ ਜਾ ਕੇ ਜਿੱਥੇ ਜਿੱਥੇ ਸਾਡੇ ਮਰੀਜ਼ ਦਾਖਲ ਹੁੰਦੇ ਆ ਹੁਣ ਵੀ ਸਾਡੇ 6 ਮਰੀਜ਼ ਦਾਖਲ ਆ ਅਲੱਗ ਅਲੱਗ ਹਸਪਤਾਲਾਂ ਦੇ ਵਿੱਚ ਅਤੇ ਉੱਥੇ ਤੁਸੀਂ ਉਹਨਾਂ ਦੇ ਬਿੱਲ ਅਦਾ ਕਰ ਸਕਦੇ ਹੋ ਅਤੇ ਇਸ ਬੱਚੀ ਨੂੰ ਵੀ ਅਸੀਂ ਦੀਪਕ ਹਸਪਤਾਲ 'ਚ ਦਾਖਲ ਕਰਾਉਣ ਲੱਗੇ ਹਾਂ ਲੁਧਿਆਣੇ ਸਰਾਭਾ ਨਗਰ 'ਚ ਤਾਂ ਪਲੀਜ਼ ਉੱਥੇ ਜਾ ਕੇ ਤੁਸੀਂ ਇਹਦੀ ਜ਼ਰੂਰ ਮਦਦ ਕਰੋ ਅਤੇ ਭੈਣੇ ਗੱਲ ਕੀ ਹੋਈ ਸੀਗੀ ਇਹਨੂੰ ਕਿੰਨੇ ਦਿਨਾਂ ਤੋਂ ਇੱਦਾਂ ਮੈਂ ਸੰਦੀਪ ਇਹਨਾਂ ਨੂੰ 15 ਦਿਨ ਹੋ ਗਏ ਵੀਰ ਜੀ ਪਹਿਲਾਂ ਥੋੜ੍ਹਾ ਥੋੜ੍ਹਾ ਸੀ ਫਿਰ ਮੈਂ ਜਗਰਾਉਣ ਤੋਂ ਇਹਨਾਂ ਨੂੰ ਦਵਾਈ ਯਾਨੀ ਘੱਟ ਸੀ ਅੱਜ ਤੋਂ 5-7 ਪੈ ਦਿਨ ਪਹਿਲਾਂ ਦੀ ਗੱਲ ਕਿ ਜ਼ਿਆਦਾ ਹੀ 2 ਦਿਨ ਤਾਂ ਸਾਹ ਹੋਣ ਤੋਂ ਵੀ ਇਹਨਾਂ ਨੂੰ ਬਹੁਤ ਤਕਲੀਫ ਸੀਗੀ ਬੈਠਾ ਨਹੀਂ ਜਾ ਸਕਦਾ ਤੁਰ ਨਹੀਂ ਸਕਦੀ ਪੈ ਨਹੀਂ ਸਕਦੀ ਸੀ ਮੈਨੂੰ ਸਿਮਲ 'ਚੋਂ ਚੱਲ ਉਹਨਾਂ ਨੇ 5 ਦਿਨਾਂ ਦੀ ਦਵਾਈ ਦਿੱਤੀ ਕਹਿੰਦੇ ਖਿਲਾ ਕੇ ਉਹਦੇ ਨਾਲ ਚੱਲ ਟਿਕਣ ਲੱਗ ਗਈ ਰਾਤ ਨੂੰ ਅਤੇ ਲੈਟਰੀਨ ਵੀ ਆਉਣ ਲੱਗ ਗਈ ਬਾਥਰੂਮ ਮੈਨੂੰ ਜਮੇ ਨੇ ਬੈਲ ਖੁੱਲ੍ਹ ਵੀ ਆਉਂਦਾ ਸੀ ਮਹਿਸੂਸ ਵੀ ਨਹੀਂ ਹੁੰਦਾ ਸੀਗਾ ਇਹਨਾਂ ਨੂੰ ਹਫ਼ਤਾ ਹੋ ਗਿਆ ਇੱਕ ਪੂਰਾ ਵਾਸ਼ਰੂਮ ਨਹੀਂ ਆਇਆ ਉਸ ਤੋਂ ਬਾਅਦ ਹੀ ਦਵਾਈ ਦਿੱਤੀ ਗਈ ਜਿਹਨਾਂ ਨੂੰ ਥੋੜ੍ਹਾ ਥੋੜ੍ਹਾ ਜਾਣੀ ਕਿ ਆਉਣ ਲੱਗ ਗਿਆ ਯਾਨੀ ਪਹਿਲਾਂ ਤਾਂ ਮਹਿਸੂਸ ਵੀ ਨਹੀਂ ਹੁੰਦਾ ਸੀ ਪ੍ਰੈਸ਼ਰ ਉਹਨੂੰ ਕਹਿੰਦੀ ਮੰਮੀ ਬੰਦਾ ਮੈਨੂੰ ਵੀ ਬਾਥਰੂਮ ਦੀ ਕੋਈ ਸਿਵਲ ਹਸਪਤਾਲ ਵਾਲਿਆਂ ਨੇ ਇੰਨੀਆਂ ਰਿਪੋਰਟਾਂ ਮਾੜੀਆਂ ਆਈਆਂ ਫਿਰ ਵੀ ਦਾਖਲ ਨਹੀਂ ਕਰਨ ਉਹਨਾਂ ਨੇ ਨਹੀਂ ਭਾਜੀ ਉਹਨਾਂ ਨੇ ਕਿਹਾ ਉਹਨਾਂ ਨੂੰ ਮੈਨੂੰ ਸਿੱਧਾ ਮੈਨੂੰ ਕਹਿੰਦੇ ਹੁਣੇ ਹੀ ਲੈ ਕੇ ਜਾਓ ਫਰੀਦਕੋਟ ਮੈਂ ਕਿਹਾ ਵੀ ਮੇਰਾ ਕੋਈ ਨਾਲ ਜਾਣਾ ਦਿਨ ਪਹਿਲਾਂ ਕੀ ਸੀ ਇਹ ਗੱਲ ਇਹ 5 ਦਿਨਾਂ ਦਵਾਈ ਦਿੱਤੀ ਜਾਨੀ ਕਿ ਕਿਹੜੇ ਦਿਨ ਸੰਦੀਪ ਆ ਗਏ ਇਸ ਵਾਰ ਤਾਂ ਇੱਕ ਹਫ਼ਤਾ ਪਹਿਲਾਂ ਜਾਨੀ ਕਿ ਹਸਪੀਟਲ ਨੇ ਤੁਹਾਨੂੰ ਕਿਹਾ ਵੀ ਹੁਣੇ ਤੁਸੀਂ ਐਮਰਜੈਂਸੀ ਫਰੀਦਕੋਟ ਮੈਡੀਕਲ ਕਾਲਜ ਲੈ ਜਾਓ ਪਰ ਤੁਸੀਂ ਜਾ ਨਹੀਂ ਸਕੇ ਨਹੀਂ ਵੀਰ ਜੀ ਜਾ ਨਹੀਂ ਸਕੇ ਦੇਖੋ ਇੱਕ ਤਕਲੀਫ ਕਿੱਡੀ ਹੈ ਵੀ ਇੱਕ ਇਕੱਲੀ ਲੇਡੀਜ਼ ਜਿਹਦੇ ਹਸਬੈਂਡ ਸਿਰ ਤੇ ਹੈ ਨਹੀਂ ਘਰ ਵਾਲੇ ਦੀ ਮੌਤ ਹੋ ਚੁੱਕੀ ਆ 3 ਬੱਚਿਆਂ ਨੂੰ ਪਾਲ ਰਹੀ ਹੈ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਦਿਹਾੜੀ ਕਰਕੇ ਤੇ ਆਪਣੀ ਜ਼ਿੰਦਗੀ ਤੇ ਆਪਣੇ ਬੱਚਿਆਂ ਦੀ ਜ਼ਿੰਦਗੀ ਚੰਗਾ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੁਸੀਂ ਸੋਚ ਸਕਦੇ ਹੋ ਅੱਜ ਹਾਲਾਤ ਕਿੱਦਾਂ ਦੇ ਆ ਇਲਾਜ ਤਾਂ ਇੱਕ ਚੰਗਾ ਪਰਿਵਾਰ ਹੋਵੇ ਜਿਹੜਾ ਉਹ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਇੱਦਾਂ ਦੀ ਬਿਮਾਰੀ ਲੱਗ ਜਾਵੇ ਉਹਦੇ ਬਸ ਦੀ ਗੱਲ ਨਹੀਂ ਰਹਿੰਦੀ ਅਤੇ ਪਰ ਇਹ ਇੱਕ ਪਰਿਵਾਰ ਇੱਦਾਂ ਦਾ ਵਾ ਜਿਹਦੇ ਸੰਦੀਪ ਕੌਰ ਦੇ ਡੈਡੀ ਵੀ ਹੈ ਨਹੀਂ ਸਿਰ 'ਤੇ ਛੋਟੇ ਛੋਟੇ 2 ਭਰਾ ਵੀ ਆ ਅਤੇ ਮਾਂ ਦਿਹਾੜੀ ਕਰਦੀ ਆ ਹੁਣ ਭੈਣ ਦੱਸਦੀ ਆ ਪਿਛਲੇ ਕੁਛ ਕੁ ਮਹੀਨਿਆਂ ਤੋਂ ਇੱਥੇ ਮੈਡੀ ਸਿਟੀ ਹੋਸਪਿਟਲ ਮੈਡੀਵੇ ਹੋਸਪਿਟਲ ਦੇ ਵਿੱਚ 5,000 ਰੁਪਈਆ ਮਹੀਨੇ 'ਤੇ ਜੋਬ ਕਰਦੇ ਆ ਭੈਣ 5,000 ਰੁਪਈਆ ਮਹੀਨੇ ਦਾ ਤੁਸੀਂ ਸੋਚ ਸਕਦੇ ਹੋ ਵੀ ਕੀ ਉਹਦੇ ਨਾਲ ਬੰਦਾ ਰੋਟੀ ਪਾਣੀ ਅਤੇ ਕੀ ਘਰ ਚਲਾਊਗਾ ਕਿੱਦਾਂ ਇਲਾਜ ਕਰਾ ਸਕਦਾ ਬੰਦੇ ਅਤੇ ਸੰਦੀਪ ਦੇ ਆਪਣੇ ਸੁਪਨੇ ਆਪਣੀਆਂ ਖੁਆਇਸ਼ਾਂ ਕੀ ਕੀਤਾ ਪੁੱਤ ਤੂੰ ਕਿੰਨਾ ਪੜ੍ਹੀ ਹੈ ਡਿਗਰੀ ਕੀਤੀ ਕਾਹਦੀ ਹੋਟਲ ਮੈਨੇਜਮੈਂਟ ਦੀ ਕਿੱਥੇ ਸਿਟੀ ਯੂਨੀਵਰਸਿਟੀ ਚੌਂਕੀ ਮਾਨਾ ਠੀਕ ਆ ਅਤੇ ਹੁਣ ਪੁੱਤ ਤਕਲੀਫ ਜਿਹੜੀ ਹੈਗੀ ਆ ਤੇਰੀ ਇਹ ਯਾਨੀ ਕਿ 20 ਕੁ ਦਿਨ ਹੋ ਗਏ 22 ਦਿਨ ਵੱਧ ਹੋ ਗਿਆ ਸਮਾਂ ਓਕੇ ਸਾਹ ਲੈਣ 'ਚ ਵੀ ਦਿੱਕਤ ਆਉਂਦੀ ਆ ਤਾਂ ਤੁਸੀਂ ਦੇਖ ਸਕਦੇ ਹੋ ਸੰਦੀਪ ਦਾ ਪੇਟ ਦੇ ਵਿੱਚ ਪਾਣੀ ਭਰਿਆ ਹੋਇਆ ਕਿੱਦਾਂ ਫੁੱਲਿਆ ਪਿਆ ਵਾ ਪੇਟ ਇਹ ਇੱਕ ਨੌਜਵਾਨ ਕੁੜੀ ਹੈ ਚੰਗਾ ਭਵਿੱਖ ਚੰਗੀ ਪੜ੍ਹੀ ਲਿਖੀ ਦੱਸਦੀ ਆ ਭੈਣ ਦੱਸਦੇ ਆ ਵੀ ਇਹਦਾ ਪੜ੍ਹਾਈ ਲਿਖਾਈ 'ਚ ਬਹੁਤ ਤੇਜ਼ ਸੀ ਅਸੀਂ ਮੈਂ ਲੋਕਾਂ ਤੋਂ ਫੜ ਦੜ ਕੇ ਕਿਸੇ ਤਰੀਕੇ ਵੀ ਕਰਕੇ ਵੀ ਇਹਨੂੰ ਡਿਗਰੀ ਕਰਾਈ ਵੀ ਇਹ ਪੜ੍ਹ ਲਿਖ ਕੇ ਇੱਕ ਆਪਦੀ ਕੋਈ ਚੰਗੀ ਨੌਕਰੀ 'ਤੇ ਲੱਗ ਜੂ ਤਾਂ ਜੋ ਸਾਡੇ ਘਰ ਦੇ ਕੁਛ ਹਾਲਾਤ ਬਦਲ ਜਾਣਗੇ ਪਰ ਘਰ ਦੇ ਹਾਲਾਤ ਬਦਲਣ ਤੋਂ ਪਹਿਲਾਂ ਇਹਦੇ ਖੁਦ ਦੇ ਆਪਦੇ ਸਿਹਤ ਦੇ ਹਾਲਾਤ ਬਦਲ ਗਏ ਆ ਬੱਚੀ ਦੇ ਬਾਪ ਸਿਰ 'ਤੇ ਨਹੀਂ ਗਏ ਛੋਟੇ ਛੋਟੇ ਭੈਣ ਭਰਾ ਵਾ ਘਰ ਦੇ ਵਿੱਚ ਪਲੀਜ਼ ਬੇਨਤੀ ਹੈ ਸਾਡੀ ਇਸ ਬੱਚੀ ਦੀ ਮਦਦ ਕਰੋ ਅਤੇ ਤਾਂ ਜੋ ਇਹ ਠੀਕ ਹੋ ਕੇ ਇੱਕ ਚੰਗੀ ਜ਼ਿੰਦਗੀ ਬਸਰ ਕਰ ਸਕੇ ਕੋਈ ਨਾ ਪੁੱਤ ਰੋਣੀ ਕਾਹਤੋਂ ਕੋਈ ਕੁਛ ਨਹੀਂ ਹੁੰਦਾ ਹੈਗਾ ਪਰਮਾਤਮਾ ਨੇ ਬਾਹ ਫੜ ਲਈ ਆਪਣੀ ਰੋਣਾ ਕੋਈ ਨਾ ਮਹਾਰਾਜ ਕਿਰਪਾ ਕਰਨਗੇ ਸੱਚੇ ਪਾਤਸ਼ਾਹ ਚੰਗਾ ਕਰਨਗੇ ਰੋਣਾ ਨੇ ਰੋਣਾ ਸਭ ਠੀਕ ਹੋ ਜੂਗਾ ਸਭ ਠੀਕ ਹੋ ਜੂਗਾ ਠੀਕ ਆ ਵਾਹਿਗੁਰੂ ਕਰਨਗੇ ਕਿਰਪਾ ਤੁਸੀਂ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਵੀਰ ਜੀ ਮੇਰੀ ਬੱਚੀ ਪਰ ਪੀੜਤਾ 'ਚ ਅਤੇ ਮੈਂ ਇਹਨਾਂ ਦਾ ਜਿੰਨੇ ਦਾ ਹੋ ਸਕਦਾ ਸੀ ਮੈਂ ਇਹਨਾਂ ਦਾ ਇਲਾਜ ਕਰਾ ਰਹੀ ਸੀ ਪਰ ਹੁਣ ਮੇਰੇ ਬੱਸੋ ਗੱਲ ਬਾਹਰ ਆ ਵੀਰ ਜੀ ਮੇਰੇ ਕੋਲ ਪੈਸੇ ਧੇਲੇ ਦੀ ਕਮੀ ਕਮਾਉਣ ਵਾਲਾ ਕੋਈ ਨਹੀਂ ਸੀ ਘਰ 'ਚ ਮੇਰੇ ਜੋ ਮੈਂ ਇਹਨਾਂ 'ਤੇ ਲਾ ਤਾ ਹੁਣ ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ ਇਹਨਾਂ ਦਾ ਇਲਾਜ ਕਰਵਾਉਣ ਨੂੰ ਮੈਨੂੰ ਇਹਨਾਂ ਵੀਰ ਜੀ ਦੀ ਦੱਸ ਪਈ ਮੈਂ ਇਹਨਾਂ ਨੂੰ ਬੇਨਤੀ ਕੀਤੀ ਵੀਰ ਜੀ ਮੈਂ ਹੋ ਸਕੇ ਮੇਰੀ ਬੱਚੀ ਦੀ ਜ਼ਿੰਦਗੀ ਬਚਾ ਸਕਦੇ ਹਾਂ ਤੁਸੀਂ ਜਦੋਂ ਤੁਹਾਡੇ ਹਸਬੈਂਡ ਦੀ ਮੌਤ ਹੋਈ ਭੈਣੇ ਕੀ ਗੱਲ ਹੋਈ ਸੀ ਉਹਨਾਂ ਨੂੰ ਕਰੰਟ ਲੱਗਦਾ ਸੀ ਭਾਈ ਕੀ ਕੰਮ 'ਤੇ ਸੀ ਜਾਂ ਘਰੇ
ਕੰਮ ਤੇ ਨਹੀਂ ਸੀ ਵੀਰ ਜੀ, ਦੀਵਾਲੀ ਵਾਲਾ ਦਿਨ ਸੀਗਾ ਤੇ ਉਹਨਾਂ ਦੇ ਯਾਰ ਦੋਸਤ ਮੁੰਡਾ ਸੀ ਇੱਥੇ ਜਗਰਾਓਂ, ਉਹਨਾਂ ਨੇ ਬੁਲਾ ਲਿਆ। ਕਹਿੰਦੇ ਉਹ ਪੱਪੂ ਹਲਵਾਈ ਆ, ਯਾਨੀ ਕਿ ਬਹੁਤ ਮਸ਼ਹੂਰ ਆ ਉਹਨਾਂ ਦੀ ਦੁਕਾਨ ਤੇ। ਮੈਂ ਹੀ ਕਹਿ ਬੈਠੀ ਭਾਅ ਜੀ ਮੈਂ ਖਨਿਆਣੇ ਝਾਕਦੇ ਆ ਤੇ ਮੈਂ ਕਿਹਾ ਕੁਛ ਇਹਨਾਂ ਨੂੰ ਲਿਆ ਦਿਓ। ਚੱਲ ਕਹਿੰਦੇ ਕਿ ਜਗਰਾਓਂ ਜਾਂਦੇ, ਮੁੰਡੇ ਨੂੰ ਫੋਨ ਕਰਤਾ ਕਹਿੰਦਾ ਆਇਆ ਜੱਗੇ ਆਪਾਂ ਚੱਲਦੇ ਹਾਂ ਤੇ ਵੀ ਤੁਸੀਂ ਆ ਜਾਓ। ਇਸ ਕੁ ਟਾਈਮ ਵੀਰ ਜੀ ਚਲੇ ਗਏ ਦਿਵਾਲੀ ਵਾਲਾ ਦਿਨ। ਦਿਵਾਲੀ ਵਾਲਾ ਦਿਨ ਉੱਥੇ ਮੁੰਡਾ ਕਹਿਣ ਲੱਗ ਗਿਆ, ਚੱਲ ਕੇ ਟੈਂਟ ਲੱਗਿਆ ਸੀ ਮੂਹਰੇ, ਉਹ ਪਟਾਕੇ ਪਟੂਕੇ ਕਹਿੰਦੇ ਵੀ ਪਟਾਕਾ ਡਿੱਗ ਪਊਗਾ, ਚੱਲ ਜਾ ਕੇ ਸਮਾਨ ਆਪਾਂ ਚੱਕ ਕੇ ਚੱਲ 10 ਮਿੰਟ ਰੋਕ। ਕੋਈ ਭਰਾਵਾ ਉਹਦਾ ਦੁਕਾਨ ਨਾਲ ਨਹੀਂ ਸੀ ਲੈਕਸ਼ਨ, ਕੋਈ ਉਹਦਾ ਬਿਜਲੀ ਨਾਲ ਨਹੀਂ ਸੀ। ਇਹਨੂੰ ਕਹਿੰਦਾ ਖੜੇ ਖੜੇ ਕਹਿੰਦਾ ਚੱਲ ਕੱਦ ਬਹੁਤ ਸੀਗਾ, 6 ਫੁੱਟ ਕੱਦ ਸੀ ਉਹਨਾਂ ਦਾ। ਕਹਿੰਦੇ ਆ ਪੈਪ ਕੱਢ ਦੇ ਤਾਂ, ਇਹਨੇ ਦੇਖਿਆ ਨਹੀਂ ਇਹਦੇ ਡੈਡੀ ਨੂੰ ਵੀ ਪੈਪ ਆ ਤਾਂ ਟਰਾਂਸਫਾਰਮ ਸੀ, ਇਹਨੂੰ ਕੁੰਡੀ ਪੈ ਗਈ ਜੀ ਹੱਥੀ ਜਾਣਗੇ ਉਹਦੇ ਨੂੰ ਸੁੱਟੇ ਪੈਪ ਨਾਲ। ਯਾਨੀ 7:30 ਵਜੇ ਯਾਨੀ ਪੂਰੇ ਉਹਨਾਂ ਦੀ ਮੌਤ ਹੋ ਗਈ ਉੱਥੇ ਜਗਰਾਓਂ। ਉੱਥੇ ਪੈਪ ਕੱਢਣ ਲੱਗਿਆ ਨੇ ਆਤੂ ਵਾਲੇ ਚੌਂਕ 'ਚ? ਨਹੀਂ ਡੀਵੀ ਕਾਲਜ ਨਹੀਂ ਗਾ, ਉਹਦੇ ਕੋਲੇ ਸੀ ਜਗਰਾਓਂ ਉੱਥੇ। ਅੱਛਾ, ਉੱਥੇ ਪੱਪੂ ਹਲਵਾਈ ਹੈ? ਹਾਂਜੀ ਪੱਪੂ ਹਲਵਾਈ ਦੇ। ਮੈਂ ਦੱਸਿਆ ਭਰਾਵਾ ਉਹ ਹੀ ਨਵੇਲਾ ਹੱਥ ਹੁੰਦਾ ਕਹਿੰਦੇ ਹੁੰਦੇ ਆ, ਜਿਹੜਾ ਲੰਘ ਜਾਂਦਾ ਟਾਈਮ ਕੋਈ ਨਹੀਂ ਮੁੜ ਕੇ ਹੱਥ ਹੁੰਦਾ। ਯਾਨੀ ਕਿ ਇਸ ਪਰਿਵਾਰ ਦੀ, ਇਸ ਬੱਚੀ ਦੀ ਜ਼ਰੂਰ ਮਦਦ ਕਰੋ ਤਾਂ ਜੋ ਇਸ ਲੋਕਡਾਊਨ ਦੇ ਸਮੇਂ ਦੇ ਵਿੱਚ, ਕਿਉਂਕਿ ਸਾਡੇ ਵੀ ਹੱਥ ਵਸਿਆ ਨਹੀਂ ਇਸ ਟਾਈਮ ਕੁਛ। ਹੋਸਪਿਟਲਾਂ ਦੇ ਵਿੱਚ ਪੇਸ਼ੈਂਟ ਅਸੀਂ ਐਡਮਿਟ ਕਰਾਏ ਹੋਏ, ਪਹਿਲਾਂ ਹੀ ਕੋਈ ਆ ਜਾ ਰਿਹਾ ਨਹੀਂ ਕਿਉਂਕਿ ਸਾਰਾ ਕੁਛ ਬੰਦ ਪਿਆ। ਕਰੋਨਾ ਦੀ ਮਹਾਂਮਾਰੀ ਨੇ ਤੁਹਾਨੂੰ ਪਤਾ ਹੀ ਹੈ ਕੀ ਹਾਲਾਤ ਪੈਦਾ ਕੀਤੇ ਹੋਏ ਪੂਰੀ ਦੁਨੀਆ ਦੇ ਵਿੱਚ। ਪਰ ਕਿਸੇ ਇੱਦਾਂ ਦੇ ਇਨਸਾਨ ਦੀ ਜ਼ਿੰਦਗੀ ਸਾਡੇ ਅੱਖਾਂ ਦੇ ਸਾਹਮਣੇ ਜਾਂ ਸਾਨੂੰ ਪਤਾ ਲੱਗਣ ਤੋਂ ਬਾਅਦ ਵੀ ਚਲੀ ਜਾਵੇ ਤਾਂ ਸਾਡੇ ਵਾਸਤੇ ਦੁੱਖ ਅਤੇ ਸ਼ਰਮ ਦੀ ਗੱਲ ਆ ਬਹੁਤ। ਅਤੇ ਜਦੋਂ ਹੀ ਅਸੀਂ ਇਸ ਬੱਚੀ ਦੀ ਵੀਡੀਓ ਦੇਖੀ, ਜਦੋਂ ਸਾਨੂੰ ਪਤਾ ਲੱਗਿਆ ਵੀ ਇੱਕ ਪਰਿਵਾਰ ਦੇ ਵਿੱਚ ਇੱਦਾਂ ਬੱਚੀ ਪਈ ਆ ਜਿਹਦਾ ਸਿਰ ਡੈਡੀ ਵੀ ਸਿਰ 'ਤੇ ਹੈ ਨਹੀਂ ਗਾ ਅਤੇ ਉਹਦਾ ਇਲਾਜ ਨਹੀਂ ਹੋ ਰਿਹਾ, ਘਰ 'ਚ ਪਈ ਆ 7-8 ਦਿਨਾਂ ਤੋਂ ਪੇਟ 'ਚ ਪਾਣੀ ਭਰੀ ਜਾ ਰਿਹਾ, ਕਿਉਂਕਿ ਬੜਾ ਮੇਜਰ ਪ੍ਰੋਬਲਮ ਆ ਜਿਹੜੀ ਲੀਵਰ ਦੀ ਪ੍ਰੋਬਲਮ ਆ, ਬਹੁਤ ਹੀ ਯਾਨੀ ਖਤਰਨਾਕ ਬਿਮਾਰੀ ਆ ਇਹ ਜਿਹੜੀ ਇਸ ਬੱਚੀ ਨੂੰ ਪ੍ਰੋਬਲਮ ਦੇ ਵਿੱਚ ਜਿਹੜੀ ਫਸੀ ਹੈ। ਪਰ ਸੱਚੇ ਪਾਤਸ਼ਾਹ ਨੇ ਕਿਰਪਾ ਕਰੀ ਜਿਹੜੀ ਸਮੇਂ ਦੇ ਨਾਲ ਇਹ ਇੱਥੇ ਆ ਗਿਆ ਅਤੇ ਇਹਨੂੰ ਹੋਸਪਿਟਲ ਅਸੀਂ ਦਾਖਲ ਕਰਾਉਣ ਲੱਗੇ ਹੁਣ, ਅਤੇ ਤੁਹਾਡੀਆਂ ਦੁਆਵਾਂ ਅਤੇ ਅਰਦਾਸਾਂ ਦੇ ਸਦਕਾ ਉਮੀਦ ਆ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਜਲਦ ਠੀਕ ਹੋ ਕੇ ਸੰਦੀਪ ਇੱਕ ਆਪਣੀ ਚੰਗੀ ਜ਼ਿੰਦਗੀ ਜਿਉਂਗੀ। ਅਤੇ ਉਮੀਦ ਵੀ ਕਰਦੇ ਹਾਂ ਅਤੇ ਅਰਦਾਸ ਵੀ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਵੀ ਜ਼ਰੂਰ ਉਹ ਇਹਦੇ 'ਤੇ ਕਿਰਪਾ ਕਰਨ, ਬੱਚੀ ਠੀਕ ਹੋ ਕੇ ਆਪਣੇ ਛੋਟੇ ਭੈਣ ਭਰਾਵਾਂ ਦਾ ਸਹਾਰਾ ਬਣ ਸਕੇ। ਇੰਨੀਆਂ ਕੀ ਬੇਨਤੀਆਂ ਸੀ, ਇੰਨੀਆਂ ਕੀ ਜਾਣਕਾਰੀਆਂ ਸੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਆਪਣੇ ਆਪ ਨੂੰ ਵੀ ਸੇਫ ਰੱਖੋ, ਆਪਣੇ ਆਸ ਪਾਸ ਨੂੰ ਵੀ ਸੇਫ ਰੱਖੋ, ਲੋੜਵੰਦਾਂ ਦੀ ਆਸ ਪਾਸ ਜ਼ਰੂਰ ਮਦਦ ਕਰੋ। ਆਪੋ ਆਪਣੇ ਲੈਵਲ 'ਤੇ ਨੇੜੇ ਤੇੜੇ ਜੇ ਕੋਈ ਤੁਹਾਨੂੰ ਲੱਗਦਾ ਇੱਦਾਂ ਦਾ ਕੋਈ ਲੋੜਵੰਦ ਹੈਗਾ ਉਹਦੀ ਜ਼ਰੂਰ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।